मेरी तरफों सारे नूं सत श्री अकाल नमस्कार ते गुड मॉर्निंग। ये वीडियो विच मैं बनाई हैगी आ इंटरनेशनल स्टूडेंट्स वास्ते ते वर्क परमिट होल्डर वास्ते ते जिहड़े परमानेंट रेजिडेंसी बेस ते नवें नवें कनेडा पहुँच रहे ने उन्हां लई कुछ पॉइंट बहुत इंपॉर्टेंट हुंदे ने और इन्हां गल्लां वल जे उह ध्यान करनगे तां उन्हां दा काफ़ी पैसा टाइम दी बचत हो सकेगी ते उन्हानु काफ़ी सहूलतां मिल सकनगियां। नंबर एक, देखो एयरपोर्ट ते पहुंचन तो पहला तुसी आप दे सारे दस्तावेजा दियां दो फोटो कॉपियां नाल लेके आओ। देखो कनेडा दी एयरपोर्ट दे उत्ते फोटो स्टैट दा कम नहीं हुंदा, तुहाडा फिर टाइम खराब हुंदा ते जिहड़ा इमीग्रेशन अफसर आ उहदा भी टाइम खराब हुंदा है। जेकर तुसी आप दी सहूलत मुताबक सारे डाकूमेंट दी फोटो कॉपी उपर एक इंडैक्स के किहड़े पन्ने ते किहड़ी इनफॉर्मेशन अवेलेबल है वो तुहानू काफ़ी हरैशमेंट तो बचा सकती है। काफ़ी लोग इस गल नाल किंतु परंतु करते हैं कि जब सानू वीज़ा देता तो फिर सानू एयरपोर्ट देते ये गल्लां क्यों पुछियां जांदियां ने। तुसी हालत दे ही ली है कि 700 स्टूडेंट दे उत्ते डिपोर्टेशन दी तलवार लटकी हुई है कि भारत विच जाली दस्तावेज बहुत बनते हैं ते कई इमीग्रेशन कंसल्टेंट भी इहदे च इनवॉल्व हुंदे ने। सो उत्थे ये पहला, बाकी सारा काम कंप्यूटर दे उत्ते हुंदा है। ये पहली बार है कि जदों तुसी तुहाडे कोलों उत्थे ओरिजिनल डाकूमेंट मंगे ते देखे जा सकदे ने। सो जेकर तुहानू स्टडी परमिट ते आ रहे जी, कोशिश करो जे तां तुसी सही टाइम ते रात दे 10 बजे तक जिहड़ी फ्लाइट आउंदी है तां उत्थे सारे अफसर मौजूद हुंदे ने ते आपदा स्टडी परमिट लै के ही निकलो एयरपोर्ट तों बाहर, भज्जण दी कोशिश ना करो। मन गया तुसी फ्लाइट विच काफ़ी थके हुंदे जी, तुहाडा जी करदा कि फटाफट प्लेन चो एयरपोर्ट तों बाहर निकलिया जावे ते घरे पहुँचा जावे, पर इहदे नाल तुहानू बाद च सही करन दे वेले बहुत प्रॉब्लम आ सकती है। स्पैशली जिहड़े तुहाडे नाम दे स्पैलिंग ने पासपोर्ट लिखे हुए उही स्टडी परमिट दे उत्ते, उही डेट ऑफ बर्थ पासपोर्ट विच ते उही वर्क स्टडी परमिट दे उत्ते या वर्क परमिट ते होनी लाजमी है। ये दो चीज़ां बहुत इंपॉर्टेंट हुंदियां ने कनेडा दे विच। दूजा की है, नंबर टू, कनेडा विच तुहानू बिना सिन जिन्हों फुल फार्म हुंदी आ सोशल इंश्योरेंस नंबर, ये जे तुहाडे कोल नहीं होएगा ना तो तुहानू नौकरी दिती जा सकती है, ना स्टडी परमिट मिल सकता है, ना ही बैंक अकाउंट तुसी ओपन कर सकते जी, तो ना ही तुहानू सैलफोन का सिम मिल सकता है। इहदी की दिक्कत हुंदी है कि ये यूनियनाइज जॉब है जिहड़ी सर्विस कनेडा की है, उन्होंने सिर्फ एक पर्टिकुलर नंबर ऑफ कैंडिडेट ही हैंडल करने होंगे ने। तुसी कोशिश करो कि सवेरे जल्दी जाके लाइन विच लग जाओ, जे तुसी लेट लाइन च लगोगे तो ताड़ी वारी आनी नहीं है। ये इंडिया वांगू नहीं है कि जिहड़े लाइन च खड़े होगे उन्हां दा भुगतान किया जाऊगा, इन्हां ते नंबर गिनने ने भी इन्ने नंबर हो गए काम खत्म है। जेकर तुसी बहुत ही काली है तो तुसी कोशिश करो कि जिहड़ा खास शहर दे विच सर्विस कनेडा दफ्तर ने उन्हां च ना जाके, जिहड़े रीमोट एरिया च सर्विस कनेडा दफ्तर ने, एक काम तां कंप्यूटर दे उत्ते ही हुंदा ते उत्थे जाके तुहाडा नंबर लग सकदा है। क्योंकि तुसी नवें नवें आए हुंदे जे, तुहाडे कोल ड्राइविंग लाइसेंस नहीं हुंदा, तुहानूं ऊबर दी या टैक्सी दी हैल्प लैनी पै सकती है ते इन्हां दी करंसी जिहड़ी आ महंगी है ते इस करके तुहानूं प्रॉब्लम आ सकती है। नंबर तीन, कि तुसी सैलफोन, देखो सैलफोन लैन लग्या तुसी बहुत सावधान रहो, तुहानू एयरपोर्ट देते भी सिम मिलता है महंगा मिलेगा, पर जेकर तुसी शहर दे विच आओगे तुहानू आईफोन फ्री च मिल सकता है। मैं बहुत सारे स्टूडेंट देखे ने जिहड़े कि आईफोन दे पैसे दे के फिर सिम लेंदे ने, इत्थे इंज नहीं है। तुसी किसी भी कंपनी दे नाल 3 साल का एग्रीमेंट करोगे तो तुहानू सिम सैलफोन फ्री च मिल सकता है। और इहदे लई जिहड़े अपनियां देसी बंदियां दीआं दुकानां ने वो इस काम च बहुत एक्सपर्ट ने, नहीं तो नेड़े लगता रेडियो स्टेशन जिहड़ा तुहाडे शहर च पंजाबी रेडियो स्टेशन है
ਉਹਦੇ ਰਿਸੈਪਸ਼ਨ 'ਤੇ ਕਾਲ ਕਰ ਲਓ, ਉਹਨੂੰ ਪੁੱਛ ਲਓ, ਕਿਉਂਕਿ ਇਹਨਾਂ ਦੇ ਉੱਤੇ ਅਕਸਰ ਐਡਵਰਟਾਈਜ਼ਮੈਂਟ ਉਹਨਾਂ ਦੀ ਚੱਲਦੀ ਰਹਿੰਦੀ ਹੈ ਅਤੇ ਉਹ ਤੁਹਾਨੂੰ ਫੋਨ ਨੰਬਰ ਦੇ ਸਕਦੇ ਨੇ। ਇਹ ਤੁਹਾਨੂੰ ਤਾਂ ਹੀ ਮਿਲੇਗਾ ਜੇ ਤੁਹਾਡੇ ਕੋਲ ਸੋਸ਼ਲ ਇੰਸ਼ੋਰੈਂਸ ਨੰਬਰ ਹੈ। ਫਿਰ ਹੈਗਾ ਕਿ ਬੈਂਕ ਵਿੱਚ ਖਾਤਾ ਖੋਲ੍ਹਣਾ। ਦੇਖੋ ਇੱਥੇ ਬੜਾ ਵਧੀਆ ਕੰਮ ਹੈ, ਇਹ ਸੋਸ਼ਲ ਇੰਸ਼ੋਰੈਂਸ ਨੰਬਰ ਜੇ ਤੁਹਾਡੇ ਕੋਲ ਹੋਊਗਾ ਤਾਂ ਹੀ ਤੁਹਾਨੂੰ ਬੈਂਕ ਵਿੱਚ ਖਾਤਾ ਖੋਲ੍ਹਣ ਦਾ ਮੌਕਾ ਮਿਲੂਗਾ। ਔਰ ਬੈਂਕ 'ਚ ਖਾਤਾ ਖੋਲ੍ਹਣ ਲੱਗਿਆ ਤੁਹਾਨੂੰ ਕੰਪਿਊਟਰ ਵੀ, ਕਈ ਬੈਂਕ ਕੰਪਿਊਟਰ ਫ੍ਰੀ 'ਚ ਦੇ ਰਹੇ ਨੇ, ਲੈਪਟੋਪ, ਕਈ ਇਲੈਕਟ੍ਰੋਨਿਕ ਨੋਟਬੁੱਕ ਫ੍ਰੀ ਦੇ ਰਹੇ ਨੇ, ਅਤੇ ਕੋਈ $300 to $400 ਤੁਹਾਨੂੰ ਜਦ ਤੁਸੀਂ ਖਾਤਾ ਖੋਲ੍ਹੋਗੇ ਉਹਦੇ 'ਚ ਕੋਈ ਮਿਨੀਮਮ ਅਮਾਊਂਟ ਟ੍ਰਾਂਸਫਰ ਕਰੋਗੇ ਅਤੇ ਉਹ ਨਾਲ ਦੀ ਨਾਲ ਪੈਸੇ ਤੁਹਾਡੇ ਖਾਤੇ 'ਚ ਕੈਸ਼ ਟ੍ਰਾਂਸਫਰ ਕਰ ਦਿੰਦੇ ਨੇ। ਇਹਨਾਂ ਨੂੰ ਗਿਫਟ ਕਿਹਾ ਜਾਂਦਾ ਹੈ ਬਾਈ ਫੋਰ ਓਪਨਿੰਗ ਅ ਨਿਊ ਅਕਾਊਂਟ। ਨੈਕਸਟ ਹੈਗਾ ਕਿ ਤੁਸੀਂ ਆਪਦਾ ਕ੍ਰੈਡਿਟ ਕਾਰਡ, ਜਦ ਬੈਂਕ ਖਾਤਾ ਖੁੱਲੂਗਾ ਉੱਥੋਂ ਕ੍ਰੈਡਿਟ ਕਾਰਡ, ਡੈਬਿਟ ਕਾਰਡ ਤੁਸੀਂ ਬਣਵਾਓ। ਕ੍ਰੈਡਿਟ ਕਾਰਡ ਦੀ ਦੇਖੋ, ਮੈਂ ਬਹੁਤ ਸਾਰੇ ਸਟੂਡੈਂਟ ਦੇਖਦਾ 20-25 ਕਾਰਡ ਪਰਸ 'ਚ ਪਾ ਕੇ ਹੁੰਦੇ ਨੇ ਅਤੇ ਜਦੋਂ ਕਿਸੇ ਜਗ੍ਹਾ 'ਚ ਪੇਮੈਂਟ ਕਰਨੀ ਹੁੰਦੀ ਹੈ ਪੈਸਾ ਕਿਸੇ 'ਚ ਵੀ ਨਹੀਂ ਹੁੰਦਾ। ਜੇਕਰ ਤੁਸੀਂ ਕਿਸੇ ਕ੍ਰੈਡਿਟ ਕਾਰਡ ਤੋਂ 1 ਮਹੀਨੇ ਤੋਂ ਲੇਟ ਪੇਮੈਂਟ ਕਰੋਗੇ ਤਾਂ 15% ਵਿਆਜ ਹੈ, ਜੇ ਤੁਸੀਂ ਕੈਸ਼ ਕਢਾ ਲਿਆ ਤਾਂ 22% ਵਿਆਜ ਹੈ। ਗਲਤੀ ਬਿਲਕੁਲ ਨਾ ਕਰੋ, ਕ੍ਰੈਡਿਟ ਕਾਰਡ ਬਣਾਓ, ਉਹ 'ਤੇ ਡੇਟ ਲਿਖੀ ਹੁੰਦੀ ਹੈ ਕਿ ਕਿਹੜੀ ਡੇਟ ਨੂੰ ਤੁਸੀਂ ਪੈਸੇ ਦੇਣੇ ਲਾਜ਼ਮੀ ਨੇ। ਤੁਸੀਂ ਡਾਇਰੈਕਟ ਬੈਂਕ ਵਿੱਚ ਪ੍ਰੋਵੀਜ਼ਨ ਕਰ ਦਿਓ ਕਿ ਜਿਹੜੇ ਤੁਸੀਂ ਪੈਸੇ ਕ੍ਰੈਡਿਟ ਕਾਰਡ ਦੇ ਹੈਗੇ ਆ ਉਹ ਡਾਇਰੈਕਟ ਤੁਹਾਡੇ ਸੇਵਿੰਗ ਖਾਤੇ 'ਚੋਂ ਜਾਂ ਚੈਕਿੰਗ ਖਾਤੇ 'ਚੋਂ ਉਹ ਡੈਬਿਟ ਕਰ ਲੈਣ। ਇਹਦੇ ਨਾਲ ਤੁਹਾਨੂੰ ਉਹ ਵਿਆਜ ਤੋਂ ਬੱਚਤ ਮਿਲੇਗੀ। ਦੂਜਾ ਕੀ ਹੈ ਕਿ ਕ੍ਰੈਡਿਟ ਹਿਸਟਰੀ ਦੇ ਬਿਨਾਂ ਤੁਹਾਨੂੰ ਇਹ ਕ੍ਰੈਡਿਟ ਹਿਸਟਰੀ ਜੋਬ ਦੇ ਵਿੱਚ ਇੰਪੋਰਟੈਂਟ ਹੈ। ਕੋਈ ਕਾਰ ਖਰੀਦਣੀ ਹੈ, ਕੋਈ ਘਰ ਖਰੀਦਣਾ ਹੈ, ਇਹ ਫਿਊਚਰ ਵਿੱਚ ਤੁਹਾਡੀ ਮਦਦ ਕਰੇਗਾ। ਡੈਬਿਟ ਕਾਰਡ ਜਿਵੇਂ ਕਿ ਅੱਜ ਕੱਲ੍ਹ ਦੇ ਲੜਕੇ ਲੜਕੀਆਂ ਨੂੰ ਔਨਲਾਈਨ ਆਉਂਦਾ ਓਪਰੇਟ ਕਰਨਾ ਬੈਂਕ ਅਕਾਊਂਟ, ਤੁਸੀਂ ਓਪਰੇਟ ਕਰੋ ਪਰ ਆਪਦੀ ਕੋਈ ਵੀ ਇਨਫੋਰਮੇਸ਼ਨ ਸਾਂਝੀ ਨਾ ਕਰੋ, ਕਿਉਂਕਿ ਸਾਰਿਆਂ ਨੇ ਫੇਸਬੁੱਕ ਬਣਾ ਰੱਖੀ ਹੈ, ਆਪਦੀ ਬਰਥਡੇ ਡੇਟ ਆਫ ਬਰਥ ਡਿਕਲੇਅਰ ਕੀਤੀ ਹੋਈ ਹੈ ਅਤੇ ਡੇਟ ਆਫ ਬਰਥ ਤੋਂ ਬਹੁਤ ਜ਼ਿਆਦਾ ਕਾਲਾ ਮਾਲਾ ਕਨੇਡਾ 'ਚ ਹੁੰਦਾ। ਜਾਂ ਤਾਂ ਤੁਸੀਂ ਉੱਤੇ ਜਾਲੀ ਪਾ ਲਓ ਅਤੇ ਜਾਂ ਉਹਨੂੰ ਡਿਲੀਟ ਕਰ ਦਿਓ ਆਪਦੀ ਫੇਸਬੁੱਕ ਨੂੰ, ਨਹੀਂ ਤਾਂ ਤੁਹਾਡਾ ਕਿਸੇ ਨਾ ਕਿਸੇ ਨੇ, ਇੱਥੇ ਜਿਹੜੇ ਹੈਕਰਸ ਨੇ ਉਹਨਾਂ ਨੇ ਤੁਹਾਡੇ ਪੈਸੇ ਪੂਸੇ ਬੈਂਕਾਂ 'ਚੋਂ ਕੱਢ ਕੇ ਲੈ ਜਾਣੇ ਨੇ, ਫਿਰ ਤੁਸੀਂ ਖੁਸ਼ੀ ਨੂੰ ਰੋਇਆ ਜੀ। ਨੈਕਸਟ ਹੈਗਾ ਕਿ ਤੁਹਾਡਾ ਜਿਹੜਾ ਕਨੇਡਾ ਵਿੱਚ ਜਦ ਵੀ ਕੋਈ ਤੁਸੀਂ ਨੌਕਰੀ ਲਈ ਅਪਲਾਈ ਕਰਨਾ ਹੈ ਤਾਂ ਤੁਸੀਂ, ਮੈਂ ਦੇਖਿਆ ਕਿ ਉਹ ਬਾਇਓਡਾਟਾ ਜਿਹੜਾ ਜਿਹਨੂੰ ਇਹ ਰਿਜ਼ਿਊਮ ਕਹਿੰਦੇ ਆ ਕੈਨੇਡਾ 'ਚ, ਉਹ ਕੈਨੇਡੀਅਨ ਸਟਾਈਲ 'ਚ ਨਹੀਂ ਹੁੰਦਾ। ਕੋਈ ਉਹਦੀ ਹੌਬੀ ਲਿਖਦਾ ਫਿਰਦਾ, ਕੋਈ ਆਪਦਾ ਇੰਡੀਆ ਦਾ ਫੋਨ ਵਿੱਚ ਲਾਈ ਫਿਰਦਾ। ਦੇਖੋ ਕੈਨੇਡਾ ਵਿੱਚ ਤੁਹਾਨੂੰ ਨੌਕਰੀ ਤਾਂ ਮਿਲਣੀ ਹੈ ਜੇ ਤੁਹਾਡੇ ਕੋਲ ਸਿਮ ਨੰਬਰ ਹੈ, ਕੈਨੇਡਾ ਦਾ ਫੋਨ ਨੰਬਰ ਹੈ, ਕੈਨੇਡਾ ਦੀ ਈ ਫੋਨ ਤੁਹਾਡੀ ਈਮੇਲ ਆਈਡੀ ਹੈ ਅਤੇ ਕੈਨੇਡਾ ਦਾ ਤੁਹਾਡੇ ਕੋਲ ਕੰਮ ਕਰਨ ਦਾ ਜਿਹਨੂੰ ਸਿਨ ਕਹਿੰਦੇ ਆ, ਸਿਨ ਵਿੱਚ ਲਿਖਿਆ ਹੁੰਦਾ ਕਿ ਇਹ ਕਿਸ ਕੈਟਾਗਰੀ 'ਚ ਆਇਆ ਅਤੇ ਇਹਨੂੰ ਨੌਕਰੀ ਮਿਲਣੀ ਹੈ ਜਾਂ ਨਹੀਂ ਮਿਲਣੀ। ਉਹਦੇ ਬਿਨਾਂ ਤੁਹਾਡਾ ਛੁਟਕਾਰਾ ਨਹੀਂ ਹੋਊਗਾ। ਪਹਿਲੇ ਹਫ਼ਤੇ ਜੇ ਤੁਸੀਂ ਫ੍ਰੀ ਹੁੰਦੇ ਜੇ ਤਾਂ ਆਪਦਾ ਨੌਲੇਜ ਟੈਸਟ ਡਰਾਈਵਿੰਗ ਦਾ ਪਾਸ ਕਰਨ ਦੀ ਕੋਸ਼ਿਸ਼ ਕਰੋ, ਜਿਹੜਾ ਕਿ ਤੁਸੀਂ ਭਾਰਤ ਬੈਠੇ ਵੀ ਕਰ ਸਕਦੇ ਜੇ। ਇਹ ਗੱਲਾਂ ਮੈਂ ਆਪਦੇ ਤਜਰਬੇ ਮੁਤਾਬਕ ਤੁਹਾਨੂੰ ਦੱਸੀਆਂ ਨੇ। ਵਧੇਰੇ ਜਾਣਕਾਰੀ ਲਈ ਅਸੀਂ ਫ੍ਰੀ ਵਿੱਚ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਹਾਂ ਭਾਰਤ ਦੇ ਵਿਚਕਾਰ, ਜਿਹੜਾ ਸਾਡਾ ਦਫ਼ਤਰ ਪਟਿਆਲੇ ਹੈ। ਤੁਸੀਂ ਡੇ ਟਾਈਮ ਉੱਥੇ ਫੋਨ ਕਰੋ 98-151-0-1148, ਤੁਹਾਨੂੰ ਹਰ ਇਨਫੋਰਮੇਸ਼ਨ ਫ੍ਰੀ ਆਫ ਕੋਸਟ ਦਿੱਤੀ ਜਾਊਗੀ। ਆਪਣੇ ਆਪ ਨੂੰ ਹੋ ਰਹੇ ਫਰੋਡਸ ਤੋਂ ਬਚੋ। ਜੇ ਸਟੱਡੀ ਪਰਮਿਟ 'ਤੇ ਆ ਰਹੇ ਜੇ ਤਾਂ ਤੁਸੀਂ ਉੱਥੇ ਆਪਦੀ ਫਾਈਲ ਸਿਰਫ ਕੈਨੇਡਾ ਦੇ ਪ੍ਰਮਾਣਿਤ ਇਮੀਗ੍ਰੇਸ਼ਨ ਕੰਸਲਟੈਂਟ ਕੋਲੋਂ ਲਵਾਓ, ਕਿਉਂਕਿ ਜੇ ਹੇਰਾਫੇਰੀ ਕਰਨਗੇ ਤੁਸੀਂ ਕੈਨੇਡਾ ਦੀ ਕਿਸੇ ਵੀ ਕੋਰਟ ਵਿੱਚ ਜਾ ਕੇ ਇਹਨਾਂ ਦੀ ਸ਼ਿਕਾਇਤ ਕਰ ਸਕਦੇ ਜੇ, ਅਤੇ ਉਹ ਤੁਹਾਨੂੰ ਕੋਰਟ ਜਿਹੜੀ ਹੈ ਵਕੀਲ ਦੇ ਪੈਸੇ ਵੀ ਅਤੇ ਇਹਨਾਂ ਵੱਲੋਂ ਕੀਤੀ ਗਈ ਕੁਤਾਹੀ ਵੱਲ ਵੀ ਪੂਰਾ ਧਿਆਨ ਦੇ ਕੇ ਤੁਹਾਨੂੰ ਸਿਸਟਮ 'ਚ ਰਹਿ ਕੇ ਤੁਹਾਨੂੰ ਜੱਜਮੈਂਟ ਦੇਵੇਗੀ। ਤੁਹਾਡਾ ਫਾਇਦਾ ਹੈ, ਨੁਕਸਾਨ ਨਹੀਂ ਹੈ। ਇਹ ਗੱਲ ਦਾ ਮੈਨੂੰ ਪਤਾ ਹੈ ਕਿ ਜਿਹੜੇ ਕੈਨੇਡਾ ਦੇ ਇਮੀਗ੍ਰੇਸ਼ਨ ਕੰਸਲਟੈਂਟ ਹੈ ਇਹਨਾਂ ਦੀ ਫੀਸ ਇੰਡੀਆ ਦੇ ਏਜੰਟਸ ਨਾਲੋਂ ਥੋੜ੍ਹੀ ਜ਼ਿਆਦਾ ਹੁੰਦੀ ਹੈ, ਕਿਉਂਕਿ ਇਹਨਾਂ ਦੇ ਇੰਪਲੋਈ ਕੈਨੇਡੀਅਨ ਡਾਲਰ ਦੀ ਤਨਖਾਹ ਡਰਾ ਕਰਦੇ ਨੇ, ਉਹਨਾਂ ਦੀ ਤਨਖਾਹਾਂ ਜ਼ਿਆਦਾ ਹੁੰਦੀਆਂ ਨੇ। ਇਸ ਕਰਕੇ ਇਹਨਾਂ ਪੈਸਾ ਤਾਂ ਫੀਸ ਇਹਨਾਂ ਦੀ ਜ਼ਰੂਰ ਜ਼ਿਆਦਾ ਹੋਏਗੀ, ਪਰ ਤੁਹਾਨੂੰ ਅਖੀਰ ਵਿਚਕਾਰ ਬੱਚਤ ਹੋਏਗੀ। ਇਹ ਤੁਹਾਨੂੰ ਸਹੀ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਜੋ ਸਿਸਟਮ ਹੈ ਉਹਦੀ ਜਾਣਕਾਰੀ ਦਿੰਦੇ ਨੇ। ਭਾਰਤ ਵਿੱਚ ਤਾਂ ਕੰਪਿਊਟਰ ਓਪਰੇਟਰ ਨੇ ਕਲਰਕਾਂ ਦੀ ਤਰ੍ਹਾਂ,
ਉਹ ਤੁਹਾਨੂੰ ਬਹੁਤੀ ਇਨਫੋਰਮੇਸ਼ਨ ਫੀਡ ਨਹੀਂ ਕਰ ਸਕਦੇ। ਇਸ ਕਰਕੇ ਇਹ ਗੱਲਾਂ ਵੱਲ ਖਾਸ ਧਿਆਨ ਦਿੱਤਾ ਜਾਵੇ। ਪਲੀਜ਼ ਸਟੇ ਕਨੈਕਟਡ ਵਿਦ ਅਸ। ਥੈਂਕ ਯੂ ਵੈਰੀ ਮੱਚ।